लोकसभा हलका राजस्थान सीधे यूथ कांग्रेसी आगू सदर गुरलाल सिंह धालीवाल जीते सौरा साहब सदर दिलबाग सिंह विरक पिछले दिने अपने स्वासां दी पूंजी नूं खर्चते हुए परमात्मा दे चरणा विच जा विराजे। उन्हां दी याद विच एक धार्मिक समागम दा आयोजन उन्हां दे समूह परिवार वल्लों उन्हां दे ग्रह नशहरा पन्नुआ तरनतारन विखे करवाया गया, जिस विच रागी सिंह वल्लों कीर्तन दी हाजरी लगवाई अते आईयां होईयां समूह संगतां नूं उस परम पिता परमात्मा दे चरणा नाल जोड़िया। सदर दिलबाग सिंह जी दा जन्म 29 मई 1966 नूं होया। आप जी बचपन तो ही बहुत ही मेहनती अते होनहार प्रतिभा दे मालिक सन। आप जी ने 3 भरावां अते 4 भैणां नूं समाज दे हानदा बनाया। जिथे आप जी ने लगातार फौज विच सेवा कीती उथे ही आप जी ने अपनिया परिवारक जिम्मेदारियां नूं बखूबी निभाया। आप जी दे घर 2 बेटियां अते 1 बेटे ने जन्म लिया। आप जी ने अपने बच्चियां नूं चंगे संस्कार दिते, खूब पढ़ाया लिखाया अते समाज दे चंगे नागरिक बनाया। अज आप जी दे बच्चे इस देश दी धरती दे नाल नाल विदेशां दी धरती ते वी नामना खट रहे हन। सदर दिलबाग सिंह जी धर्म प्रति सच्चे निष्ठावान सन। रोजाना गुरु घर जाना, नितनेम करना आप जी दी दिनचर्या सी। आप जी बहुत ही मिठी बोली दे मालिक सन अते अपनी मिठी बोली नाल हर एक नूं अपनी तरफ खिंच लैंदे सन। आप जी गरीबां अते दीन दुखियां दे मसीहा सन अते हमेशा ही हर एक दी मदद लई तैयार पर तैयार रहा करदे सन। हाँ कैल करे दिल भजनों अचिंते बाजू पे बाज पे तिस रब दे के नाम विसरियां नाचत सन सोगाली रब खाना पीना हसना सोना विसर गया है मरना खसम विसार खुवारी त्रिक जीवन नहीं रहना साडे ते मन देवोरी चले पानी अन आयो बंदा दुनिया विच वत असूनी बन मलकल मौत जाया पसीया उसी सब दरवाजे बंद तिना प्यारे पाइया अगे दिता बन वेखो बंदा चले वेखो बंदा चले चौं जनियां दे कन फरीदा अमले च कीते दुनी बिच कर गया है कम आनंद गुनी निदान गुरु गरीब निवार गुरु गरीब निवार गरीब निवार ए जो दुनिया शहर मेला दस्तगीरी ना
शहर मेरा राष्ट्रगिरी ना फिर परे इफ्तरा पाई दिल का फिक्र न जाए बेकते इफ्तरा पाई दिल का फिक्र न जाए तुकदम करारी जो करो हाजिर हजूर खुदाए तुकदम करारी जो करो हाजिर हजूर परेशानी माए ना फिर परेशानी माए ना फिर परेशानी माए खोज दिल हर रो
सच खालिक खलक में आने श्याम मूरत लागे हक सच खालिक खलक में आने श्याम मूरत लागे ना फिर परे Oh, yeah.
वचन पाक है, शक करो जे दूसर होए। अल्लाह पाक पाक है, शक करो जे दूसर होए। कबीर करम करीम का वो करे जाने सोए। कबीर करम करीम का वो करे जाने सोए ना, फिर परेशानी माई ना, फिर परेशानी माई। बोझ दिल हर रोग बंदे खोज निवारी दो, बोझ दिल हर रोग बंदे खोज दिल जो दिन आवे सो दिन करना कुछ
प्रचलित है, हम भी चलना दूर गगन सर ऊपर मरना, संग चलत जग सच कर जाना, जग सच कर जाना, जो दिन आवे सो दिन जाए, जो दिन शाट में मेरा फिर तेरा समाज सवेरा, समाज सवेरा, जो दिन था
Thank you.
मंदा किसे नया किए पढ़ अखर हो बुझी है पाया तेरे संग सुरे दुख रोग संताप
रहे सुने सच्ची बाणी संत साजन पैसर से सुनते पनीत कहते पवित सतगुर रहे आकर पूरे वंदन गुर चरण लागे लागे अनहद पूरे लोकम गुरु पानी पिता माता तरत महत दिवस रात वेदाई दया मिले सगुन जग ਗੋਚਰ ਜੀਓ ਪਿੰਡ ਤਿਲਾਸ ਰਹਿਮ ਤੇਰੇ ਸੁਖ ਪਾਇਆ ਸਦਾ ਨਾਨਕ ਕੀ ਅਰਦਾਸ ਇੱਕੋ ਅੰਕਾਰ ਵਾਹਿਗੁਰੂ ਜੀ ਕੀ ਫਤਿਹ ਸ਼੍ਰੀ ਭਗਵਤ ਜੀ ਸਹਾਏ ਵਾਰ ਸ਼੍ਰੀ ਭਗਵਤ ਜੀ ਕੇ ਪਾਤਸ਼ਾਹੀ ਦਸਵੇਂ ਪ੍ਰਥਮ ਭਗਵਤੀ ਸਿਮਰ ਕਾਇ ਗੁਰੂ ਨਾਨਕ ਲੈ ਧਿਆਏ ਫਿਰ ਅੰਗਦ ਗੁਰੂ ਤੇ ਅਮਰਦਾਸ ਰਾਮਦਾਸ ਹੋਈ ਸਹਾਏ ਅਰਜਨ ਹਰ ਗੋਬਿੰਦ ਨਾ ਸਿਮਰਨ ਸ੍ਰੀ ਹਰ ਆਏ ਸ੍ਰੀ ਹਰ ਕ੍ਰਿਸ਼ਨ ਧਿਆਜਿਆ ਜਿਸ ਜਿੱਥੇ ਸਭ ਦੁੱਖ ਜਾਏ ਤੇਗ ਬਹਾਦਰ ਸਿਮਰਿਆ ਕਰਨੋ ਨਿਰਦਾ ਵੈ ਧਾਏ ਸਭ ਥਾਈਂ ਹੋਏ ਸਹਾਏ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸਭ ਥਾਈਂ ਹੋਏ ਜੀ ਸਹਾਏ ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਜੀ ਦਾਰ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ ਪੰਜਾਂ ਪਿਆਰਿਆਂ ਤੁਹਾਂ ਸਾਹਿਬਜ਼ਾਦਿਆਂ ਚਾਲੀਆਂ ਮੁਕਤਿਆਂ ਹੱਠੀਆਂ ਜਪੀਆਂ ਤਪੀਆਂ ਜਿਨ੍ਹਾਂ ਨਾਮ ਜਪਿਆ ਵੰਡ ਛਕਿਆ ਦੇਖ ਚਲਾਏ ਤੇਗ ਵਾਹੀ ਦੇਖ ਕੇ ਅਨਿੱਠ ਕੀਤਾ ਤਿਨ੍ਹਾਂ ਪਿਆਰਿਆਂ ਸਤਿਆਰਿਆਂ ਦੀ ਕਮਾਈ ਦਾ ਧੰਨ ਕਰਕੇ ਖਾਲਸਾ ਜੀ ਬੋਲੋ ਜੀ ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੇ ਸਿਰ ਦਿੱਤੇ ਬੰਨ ਬੰਨ ਕਟਾਏ ਖੋਪਰੀਆਂ ਲੁਹਾਈਆਂ ਚਰਖੜੀਆਂ 'ਤੇ ਚੜ੍ਹੇ ਆਰਿਆਂ ਨਾਲ ਚੁਰਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਿਹਾਲਿਆ ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ ਤਿਨ੍ਹਾਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਕਰਕੇ ਬੋਲੋ ਜੀ ਪ੍ਰਥਮ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਜੀ ਕਹੋ ਵਾਹਿਗੁਰੂ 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 ਚਿੱਤ ਆਵੇ ਚੇਤਾਵਣ ਕਾ ਸਦਕਾ ਸਰਬ ਸੁਖ ਹੋਵੇ ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰੱਛਿਆ ਰਿਆ ਦੇਖ ਤੇਗ ਫਤਿਹ ਬਿਰਤ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਏ ਖਾਲਸੇ ਜੀ ਕੇ ਬੋਲ ਬਾਲੇ ਖਾਲਸਾ ਜੀ ਬੋਲੋ ਜੀ ਸਿੱਖਾਂ ਨੂੰ ਸਿੱਖੀ ਦਾਨ ਕੇਸ ਦਾਨ ਰਹਿਤ ਦਾਨ ਵਿਵੇਕ ਦਾਨ ਸਾਹਦਾਨ ਭਰੋਸਾ ਦਾਨ ਦਾਨਾ ਸਿਰ ਦਾਨ ਨਾਮ ਦਾਨ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਇਸ਼ਨਾਨ ਚੌਂਕੀਆਂ ਝੰਡੇ ਪੁੰਗੇ ਜੁਗੋ ਜੁਗਿਆ ਟਲ ਧਰਮਕਾ ਜੈਕਾਰ ਖਾਲਸਾ ਜੀ ਬੋਲੋ ਜੀ ਸਿੱਖਾਂ ਦਾ ਮਨ ਨੀਵਾ ਮਤ ਉੱਚੀ ਮਤ ਪਦਰ ਰੱਖਾ ਵਾਹਿਗੁਰੂ ਹੈ ਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਜਤਾਰ ਜੀਓ ਸ੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ ਖੁੱਲ੍ਹੇ ਦਰਸ਼ਨ ਦੀ ਦਾਤ ਸੇਵਾ ਸੰਭਾਲਦਾ ਦਾਨ ਖਾਲਸਾ ਜੀ ਨੂੰ ਬਖਸ਼ੋ ਇਹ ਨਿਮਾਣਿਆਂ ਦੇ ਮਾਣ ਟਾਣਿਆਂ ਦੇ ਤਾਣ ਓਟਿਆਂ ਦੀ ਓਟ ਆਸਰਿਆਂ ਦੇ ਆਸਰੇ ਦਸਾਂ ਹੀ ਪਾਤਸ਼ਾਹੀਆਂ ਦੀ ਜੋਤ ਛਤਰ ਤਪਤਕ ਦੇ ਮਾਲਕ ਹਲਤ ਪਲਟ ਕੇ ਰੱਖਿਅਕ ਲੋਕ ਪੁਲੋਕ ਸਹਾਇਕ ਸਤਿਗੁਰੂ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਤਿਗੁਰੂ ਜੀ ਆਪ ਜੀਆਂ ਦੇ ਹਜ਼ੂਰ ਸਮੂਹ ਸਾਧ ਸੰਗਤ ਵੱਲੋਂ ਅਰਦਾਸ ਬੇਨਤੀ ਜੋਦਰੀ ਹੈ ਸਤਿਗੁਰੂ ਜੀ ਜਿਹਾ ਜਿਹੜੀ ਲਿਖਿਆ ਤਿਹਾ ਹੁਕਮ ਕਮਾਏ ਥੱਲੇ ਆਵੇ ਨਾਨਕਾ ਸਦੇ ਉੱਠੀ ਜਾਇ ਮਹਾਵਾਕ ਅਨੁਸਾਰ ਸਤੂ ਜੀ ਜੰਮਣ ਮਰਨਾ ਹੁਕਮ ਹੈ ਭਾਣੇ ਆਵੇ ਜਾਏ ਦਰ ਕਰਦੇ ਪ੍ਰੀਤਵਾਨ ਗੁਰੂ ਪਿਆਰੇ ਭਾਈ ਸਾਹਿਬ ਭਾਈ ਦਿਲਬਾਗ ਸਿੰਘ ਜੀ ਸਾਡੋ ਸੱਚੇ ਪਾਤਸ਼ਾਹ ਜੀ ਆਪ ਜੀ ਵੱਲੋਂ ਜਿਹਨੇ ਸਾਸਾਂ ਦੀ ਪੂੰਜੀ ਉਹਨਾਂ ਨੂੰ ਬਖਸ਼ਿਸ਼ ਕੀਤੀ ਸੀ ਉਸ ਨੂੰ ਭੋਲਿਆ ਹੋਇਆ ਸਤੂ ਸੱਚੇ ਪਾਤਸ਼ਾਹ ਜੀ ਆਪ ਦੇ ਹੁਕਮ ਅਨੁਸਾਰ ਅਕਾਲ ਚਲਾਣਾ ਕਰ ਗਏ ਸਤੂ ਸੱਚੇ ਪਾਤਸ਼ਾਹ ਉਹਨਾਂ ਦੇ ਆਤਮਕ ਕਲਿਆਣ ਫਿਰ ਗੁਰੂ ਦੀ ਸ਼ਾਂਤੀ ਵਾਸਤੇ ਕਿਸੇ ਸਮੂਹ ਪਰਿਵਾਰ ਦੇ ਭਲੇ ਵਾਸਤੇ ਸਤੂ ਸੱਚੇ ਪਾਤਸ਼ਾਹ ਜੀ ਉਹ ਉਹਨਾਂ ਦੇ ਸਮੂਹ ਪਰਿਵਾਰ ਨੇ ਮਿਲਣਾ ਕਰਕੇ ਪਰਸੋਂ ਰੋਜ਼ ਤੋਂ ਬਖਸ਼ਿਸ਼ ਕੀਤੇ ਗਏ ਵਿਖੇ
ਧੁਰਕੀ ਬਾਣੀ ਜੀ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਕਰਵਾਏ ਸਤੂ ਸੱਚੇ ਪਾਤਸ਼ਾਹ ਜੀ ਆਪ ਜੀ ਮਹਾਨ ਕਿਰਪਾ ਦਾ ਰਹਿਮਤ ਦਾ ਸਦਕਾ ਸਤੂ ਜੀ ਪਾਵਨ ਗੁਰਬਾਣੀਆਂ ਦੇ ਰੁਗਣਤਾ ਸਹਿਤ ਸੰਪੂਰਨ ਭੋਗ ਪਾਏ ਗਏ ਸਤੂ ਸੱਚੇ ਪਾਤਸ਼ਾਹ ਜੀ ਭੋਗਾਂ ਦੇ ਉਪਰੰਤ ਸੇਵ ਪਰਿਵਾਰ ਨੂੰ ਸੇਵ ਸੰਭਾਲੇ ਹਾਜ਼ਰ ਕੀਤੇ ਅੰਗੀਕਾਰ ਕਰਨੇ ਸੇਵਕਾਂ ਦੇ ਲੋਕ ਪ੍ਰਲੋਕ ਪੜਦੇ ਕਜਰੇ ਸਤੂ ਸੱਚੇ ਪਾਤਸ਼ਾਹ ਵਿਛੜੀ ਹੋਈ ਆਤਮਾ ਕੋਲੋਂ ਸੰਸਾਰਕ ਜੀਵਨ ਵਿੱਚ ਵਿਚਰਦੇ ਆ ਬੇਅੰਤ ਬੇਅੰਤ ਗਲਤੀਆਂ ਭੁੱਲਾਂ ਚੁੱਕਾਂ ਹੋਈਆਂ ਹੋਣਗੀਆਂ ਲੇਖੇ ਕਤੇ ਨੇ ਛੁੱਟੀ ਹੈ ਖਿਣ ਖਿਣ ਭੁੱਲਣ ਹਾਰ ਬਖਸ਼ਣ ਹਾਰ ਬਖਸ਼ਲੇ ਨਾਨਕ ਪਾਰ ਉਤਾਰ ਕਿਰਪਾ ਕਰਨੀ ਹੋਈਆਂ ਭੁੱਲਾਂ ਨਾ ਚਿਤਾਰਨੀਆਂ ਸਦੀਵ ਕਾਲ ਆਪਣੇ ਚਰਣਾ ਕਮਲਾਂ ਵਿੱਚ ਨਿਵਾਸ ਕੋਸ਼ਿਸ਼ ਕਰਨਾ ਤੇਰੀਆਂ ਦੋਨਾਂ ਤੋਂ ਰੱਖਿਆ ਕਰਨੀ ਪਿੱਛੇ ਪਰਿਵਾਰ ਦੇ ਸੀਸ 'ਤੇ ਮਿਹਰ ਭਰਿਆ ਸੱਖਣਾ ਪਰਿਵਾਰ ਵਿੱਚ ਸੁੱਖ ਸ਼ਾਂਤ ਦੇਵਤਾ ਤੱਕ ਪਿਆਰ ਭਾਵਨਾ ਬਖਸ਼ਿਸ਼ ਕਰਕੇ ਸਮੂਹ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਉਦੋਂ ਬਖਸ਼ਿਸ਼ ਕਰਨਾ ਮਿਹਰ ਕਰਨੀ ਦਇਆ ਕਰਨੀ ਸਤੂ ਸੱਚੇ ਪਾਤਸ਼ਾਹ ਜੀ ਸਹੀ ਭਾਣਿਆਂ ਦੇ ਸੇਵਕਾਂ ਨੂੰ ਆ ਵੀ ਦੇ ਹਜ਼ੂਰ ਬਖਸ਼ਿਸ਼ ਕੀਤੀਆਂ ਰਾਤਾਂ ਵਿੱਚੋਂ ਪਿੱਤਰ ਕੜਾ ਪ੍ਰਸ਼ਾਦ ਦੇਖ ਸੱਜ ਕੇ ਹਾਜ਼ਰ ਹੈ ਉਹ ਕਿ ਦੇਸ ਜਾਉਂਦਿਆਂ ਹੋਇਆਂ ਸੁੱਖ ਭੁੱਲਾਂ ਲਿਖੇ ਮੈਂ ਬਖਸ਼ੋ ਕਰੀ ਪਾਤਸ਼ਾਹ ਸੋਚ ਪੁੱਤਰਾ ਹੁੰਦਾ ਆਏ ਪਾਠੀ ਸਿੰਘਾਂ ਦੀ ਉਸਤੇ ਸੇਵਾ ਵਾਸਤੇ ਗੁਰਬਾਣੀ ਦੇ ਸਤਿਕਾਰ ਵਜੋਂ ਬੇਅੰਤ ਮਾਇਆ ਦੇ ਗੱਪੇ ਹਾਜ਼ਰ ਹੋ ਜਿਹਨਾਂ ਖਜ਼ਾਨਿਆਂ ਤੋਂ ਰਸਤਾਂ ਵਸਤਾਂ ਜਾਂ ਮਾਇਆ ਆਈ ਸੋ ਖਜ਼ਾਨੇ ਭਰਪੂਰ ਕਾਲ ਕੰਟਰ ਦੂਰ ਕਰਨਾ ਸਤੂ ਸੱਚੇ ਪਾਤਸ਼ਾਹ ਵਿਛੜੀ ਹੋਈ ਆਤਮਾ ਦਾ ਭਲਾ ਕਰਨਾ ਪਰਿਵਾਰ ਦਾ ਭਲਾ ਕਰਨਾ ਸਤੂ ਸੱਚੇ ਪਾਤਸ਼ਾਹ ਜੀ ਆ ਸਮੂਹ ਸੰਗਤ ਦੀਆਂ ਹਾਜ਼ਰੀਆਂ ਤਿਲ ਫੁੱਲ ਭੇਟਾ ਦਰ 'ਤੇ ਪ੍ਰਵਾਨ ਕਰਨਾ ਦਰਾਂ ਕਰਾਂ ਸਿੱਖੀ ਸੁੱਖ ਭਰੋਸਾ ਰਾਮਦਾਨ ਬਖਸ਼ਿਸ਼ ਕਰਨਾ ਨਗਰ ਵਿੱਚ ਸੁੱਖ ਸ਼ਾਂਤੀ ਵਰਤਾਉਣੀ ਸਤੂ ਸੱਚੇ ਪਾਤਸ਼ਾਹ ਜੀ ਪਰਸੋਂ ਰੋਜ਼ ਤੋਂ ਆਪ ਜੀ ਅਗਾਢ ਬੋਧ ਬਾਣੀ ਜਾਪ ਕਰਦੇ ਹਾਂ ਪਾਠੀ ਸਿੰਘਾਂ ਕੋਲ ਭੋਗਾਂ ਦੇ ਉਪਰੰਤ ਸਤੂ ਸੱਚੇ ਪਾਤਸ਼ਾਹ ਪਾਵਨ ਹਜ਼ੂਰੀ ਵਿਛੜੀ ਹੋਈ ਆਤਮਾ ਦੇ ਨਿਮਿਤ ਗੁਰੂ ਕੀ ਬਾਣੀ ਦੇ ਹਰ ਜਸ ਕੀਰਤਨ ਹੋਏ ਸਤੂ ਜੀ ਗੁਰੂ ਕੀ ਬਾਣੀ ਦੇ ਹਰ ਜਸ ਕੀਰਤਨ ਕਰਦੇ ਹਾਂ ਸਮੂਹ ਪਰਿਵਾਰ ਨੂੰ ਰੱਤ ਸੇਵਾ ਕਰਨੇ ਹਾਜ਼ਰੀਆਂ ਭਰਦਿਆਂ ਸਤੂ ਜੀ ਹੋਈਆਂ ਫੁੱਲਾਂ ਚੁੱਕਾਂ ਦੇ ਖਾਵਾਂ ਬਖਸ਼ਿਸ਼ ਕਰਨੇ ਨਾਮ ਬਾਣੀ ਦਾ ਭਾਵ ਸੇਵ ਪਰਿਵਾਰ ਦੇ ਹਿਰਦਿਆਂ 'ਤੇ ਵਸਾਉਣਾ ਵਿਛੜੀ ਹੋਈ ਆਤਮਾ ਦਾ ਭਲਾ ਕਰਨਾ ਵਿਛੜੀ ਹੋਈ ਆਤਮਾ ਦੇ ਨਿਮਿਤ ਸਤੂ ਜੀ ਆ ਬੇਅੰਤ ਵਸਤੂਆਂ ਸਤੂ ਜੀ ਬਿਸਤਰਾ ਵਸਤਰ ਜੋੜਾ ਸੱਚੇ ਪਾਤਸ਼ਾਹ ਹਾਜ਼ਰ ਕੀਤਾ ਦਰ ਪ੍ਰਵਾਨ ਕਰਿਓ ਸਤੂ ਸੱਚੇ ਪਾਤਸ਼ਾਹ ਸਰਵਾ ਸਮੂਹ ਪਰਿਵਾਰ ਦੇ ਸੀਸ 'ਤੇ ਮਿਹਰ ਭਰਿਆ ਸਖਿਓ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਉਦੋਂ ਬਖਸ਼ਿਸ਼ ਕਰਿਓ ਆਉਣ ਵਾਲੇ ਸਮੇਂ ਸੁੱਖਾਂ ਭਰੇ ਭਾਗਾਂ ਭਰੇ ਬਖਸ਼ਿਸ਼ ਕਰਿਓ ਸਤੂ ਜੀ ਰਹਿਮਤਾਂ ਕਰਨੀਆਂ ਸਤੂ ਜੀ ਪਾਵਨ ਪੁੱਤਰ ਹੁਕਮਨਾਮੇ ਬਖਸ਼ਿਸ਼ ਕਰਕੇ ਕਿਰਦਾਰ ਕਰੋ ਜੋ ਵੀ ਆਪਦੇ ਪਾਉਣ ਦਰਤੇ ਆਵੇ ਆਨੰਦ ਪ੍ਰਸੰਨ ਜਾਵੇ ਸਿੱਖ ਪੜ੍ਹਦੇ ਸੁਣਦੇ ਸਰਬੱਤ ਲਾਹੇ ਵੰਡ ਹੋਵੇ ਸੁੱਖ ਹੋਵੇ ਨਾਮ ਤੁੱਤਾ ਨਾਨਕ ਨਾਮ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਵਿੱਚ ਸਰਬੱਤ ਮਾਈ ਭੰਗ ਸੰਗਤਾਂ ਜੋ ਬੈਠੇ ਹੋਣ ਜੋ ਕਿ ਗੁਰੂ ਘਰ ਦੇ ਪੀਰਾਂ ਬਹੁਤ ਹੀ ਪਿਆਰ ਵਾਲੇ ਗੁਰਮੁਖ ਪਿਆਰੇ ਭਾਈ ਸਾਹਿਬ ਭਾਈ ਦਰਬਾਰ ਸਿੰਘ ਜੀ ਪੌਜੀ ਸਾਹਿਬ ਜੋ ਕਿ ਅੱਜ ਤੋਂ 10 ਦਿਨ ਪਹਿਲਾਂ ਸਮੂਹ ਪਰਿਵਾਰ ਨੂੰ ਸਜੀਵ ਛੋੜਾ ਦੇ ਕਰਿਆ ਹੈ ਕਿਉਂਕਿ ਜਿਸ ਜੀਵ ਦੀ ਇੱਥੇ ਲੋੜ ਹੈ ਉਸਨੂੰ ਅੱਗੇ ਵੀ ਲੋੜ ਹੁੰਦੀ ਹੈ ਉਸ ਅਕਾਲ ਪੁਰਖ ਦਾ ਹੁਕਮ ਹੈ ਭਾਵੇਂ ਪਰਿਵਾਰ ਦੀ ਸਾਰੀ ਜ਼ਿੰਮੇਵਾਰੀਆਂ ਉਹਨਾਂ ਦੇ ਸਿਰ 'ਤੇ ਸੀ ਪਰ ਜੋ ਉਸ ਅਕਾਲ ਪੁਰਖ ਦਾ ਹੁਕਮ ਹੈ ਜੋ ਹੈ ਉਸ ਚੱਲ ਸੀ ਸਭ ਕੋਈ ਆਈ ਬੋਲੇ ਸੋਨਿਆ ਸਾ